मैं मनजिंदर बाजवा रस्ट ट्रक सेंटर कैनेडा तो अज मैं तुहानूं इंट्रोडक्शन देन जा रहा LT 2020 के मॉडल के बारे। बहुत सारे लोगों को ये गलत फहमी है LT वर्सेस प्रो स्टार इज़ द सेम ट्रक, इट्स नॉट सेम ट्रक। सो अज मैं तुहानूं वॉक अराउंड करावांगा 2020 के LT मॉडल के उत्ते। लेट्स आई वांट टू शो यू दैट 2020 प्रो स्टार वर्सेस वाज द डिफरेंस बिटवीन LT मॉडल। सब तो पहला आपां ग्रिल वाले पासे आने आ। टोटली रीडिज़ाइन इहदी ग्रिल हैगी है एज कंपेयर टू बिफोर। सो बेसिकली लिटिल मोर कर्व and international the logo stand in the middle and especially a little curve it stands out। and us to baad aap aa jane bumper is 3-piece bumper। 3-piece da main maqsad hai in case easy to repair, quickly you can repair it। then aap aa jane mirror jehde fender mirrors ne again is a completely redesign 1-piece fender mirrors hege ne। now us to baad driver mirrors is the C-shape driver mirror। the basically ਜਿਹੜੇ C-shape mirror ਹੈਗੇ ਨੇ completely redesign and new mirror ਹੈਗੇ ਨੇ ਇਹਨਾਂ ਦੇ ਵਿੱਚ। ਔਰ ਇੱਕ ਮੈਂ ਬਹੁਤ ਚੀਜ਼ ਇੰਪੋਰਟੈਂਟ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਇੱਥੇ this little piece ਆ ਜਿਹੜਾ little piece ਹੈ ਸਪੈਸ਼ਲੀ ਰੇਨ ਔਰ ਸਪੈਸ਼ਲੀ ਸਨੋ ਦੇ ਟਾਈਮ ਇਹ ਜਿਹੜਾ ਡਰਾਈਵਰ ਸਾਈਡ ਦਾ ਸ਼ੀਸ਼ਾ ਜਾਂ ਪੈਸੇਂਜਰ ਸਾਈਡ ਦਾ ਜਿਹੜਾ ਮਿਰਰ ਹੈ ਉਹਦੇ ਨਾਲ ਗੰਦਾ ਨਹੀਂ ਹੁੰਦਾ। ਸੋ ਇਸ ਕਰਕੇ ਇੱਕ ਲਿਟਲ ਪੀਸ ਇਹਨਾਂ ਨੇ ਲਾਇਆ ਇਸੇ ਕਰਕੇ। ਇਟਸ ਅ ਵੈਰੀ ਸਮਾਰਟ ਐਂਡ ਜੀਨੀਅਸ ਡਿਜ਼ਾਈਨ। ਐਂਡ ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਫੁੱਟ ਸਟੈਪ। ਜਿਹੜੇ ਫੁੱਟ ਸਟੈਪ ਹੈਗੇ ਨੇ ਇਟ ਇਜ਼ ਨਾਟ ਪੈਰਲਲ ਟੂ ਈਚ ਅਦਰ। ਇੱਕ ਅੰਦਰ ਹੈ ਥੋੜ੍ਹਾ ਜਿਹਾ, ਇੱਕ ਥੋੜ੍ਹਾ ਜਿਹਾ ਬਾਹਰ ਹੈਗਾ। ਸੋ ਬੇਸਿਕਲੀ ਹੋਲ ਆਈਡੀਆ ਵਾਸ ਜਿਹੜਾ ਡਰਾਈਵਰ ਅੰਦਰ ਜਾਵੇ ਸੇਫਲੀ ਅੰਦਰ ਜਾਵੇ। ਉਸ ਤੋਂ ਬਾਅਦ ਆਪਾਂ ਖੋਲ੍ਹਦੇ ਹਾਂ ਇਹਦਾ ਇਨਸਾਈਡ ਦੇ ਵਿੱਚ ਜਿਹੜਾ ਡਰਾਈਵਰ ਅੰਦਰ ਜਿਹੜਾ ਫੜਨ ਵਾਸਤੇ ਜਿਹੜਾ ਹੈਂਡਲ ਹੈ ਉਹ ਅੰਦਰਲੇ ਪਾਸੇ ਹੈ ਤਾਂ ਕਿ ਗੰਦਾ ਨਾ ਹੋਵੇ ਤੇ ਬੰਦਾ ਆਰਾਮ ਨਾਲ ਅੰਦਰ ਚੜ੍ਹ ਸਕੇ। ਗਰਾਊਂਡ ਕਲੀਅਰੈਂਸ ਇਸ ਟਰੱਕ ਦੀ ਇਜ਼ ਵੈਰੀ ਲੋ। ਮੇਨ ਮਕਸਦ ਹੈ ਕਿ ਗਰਾਊਂਡ ਕਲੀਅਰੈਂਸ ਲੋ ਹੁੰਦਾ ਤਾਂ ਕਿ ਯੂ ਗੈਟ ਬੈਟਰ ਫਿਊਲ ਮਾਈਲੇਜ। ਨਾਓ ਹੁਣ ਮੈਂ ਤੁਹਾਨੂੰ ਟਰੱਕ ਦੇ ਹੋਰ ਪਿਛਲੇ ਪਾਸੇ ਲੈ ਕੇ ਜਾਣਾ ਵਾਕ ਅਰਾਊਂਡ। ਨਾਓ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੇ ਹੋਰ ਬੈਨੀਫਿਟਸ ਹੈਗੇ ਨੇ ਕਮਨਸ ਮੋਟਰ X15 ਨਿਊ ਮੋਟਰ ਦੇ। X15 ਮੋਟਰ ਇਹਨਾਂ ਨੇ ਇੰਟਰੋਡਿਊਸ ਕੀਤੀ ਸੀ 2017 ਦੇ ਵਿੱਚ ਐਂਡ ਸੋ ਫਾਰ ਇਜ਼ ਵੈਰੀ ਗੁੱਡ ਮੋਟਰ ਐਂਡ ਦੇਰ ਇਜ਼ ਲੋਟ ਆਫ ਥਿੰਗ ਦੇ ਡਨ ਇਨ ਦਿਸ ਮੋਟਰ। ਹੁਣ ਮੈਂ ਦੱਸਣ ਜਾ ਰਿਹਾ ਕਿ ਹਾਊ ਈਜ਼ੀ ਟੂ ਐਕਸੈਸ ਫॉर ਦ ਡਰਾਈਵਰਸ ਜਿਹੜੀ ਬਾਕੀ ਦੀ ਜਿਹੜੀ ਚੀਜ਼ਾਂ ਹੈਗੇ ਨੇ। ਜਿਵੇਂ ਆਇਲ ਡਿਪਸਟਿਕ ਨੂੰ ਚੈੱਕ ਕਰਨਾ ਵੈਰੀ ਈਜ਼ੀ। ਇੱਥੋਂ ਦੇਖ ਸਕਦੇ ਹੋ ਇੰਜਨ ਆਇਲ ਪਾਉਣਾ ਵੈਰੀ ਸੌਖਾ। ਸਟੀਅਰਿੰਗ ਆਇਲ ਨੂੰ ਤੁਸੀਂ ਚੈੱਕ ਕਰ ਸਕਦੇ ਵੈਰੀ ਈਜ਼ੀਲੀ ਇਫ ਯੂ ਨੀਡ ਟੂ ਐਡ ਵੈਰੀ ਈਜ਼ੀਲੀ ਤੁਸੀਂ ਕਰ ਸਕਦੇ ਹੋ। ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਜਿਹੜੇ 3-piece ਬੰਪਰ ਦੇ ਬਾਰੇ ਔਰ ਮੋਸਟਲੀ 3-piece ਬੰਪਰ ਜਿਹੜਾ ਹੈਗਾ ਓਨਲੀ 1 ਬ੍ਰੈਕਟ ਅਟੈਚ ਇਜ਼ ਦ 3-piece ਬੰਪਰ ਨਾਟ so many other brackets। so this is easy to repair or easy to see for the drivers, easy to access ਹੈਗੀ ਹੈ। ਹੁਣ ਮੈਂ ਤੁਹਾਨੂੰ ਟਰੱਕ ਦੇ ਦੂਜੀ ਸਾਈਡ ਤੇ ਲੈ ਕੇ ਜਾਣਾ। ਸੋ ਬੇਸਿਕਲੀ ਇਸ ਸਾਈਡ ਦੇ ਉੱਤੇ ਦੋ ਚੀਜ਼ਾਂ ਹੈਗੀਆਂ ਨੇ ਵਿੰਡਸ਼ੀਲਡ ਵਾਸ਼ਰ ਐਂਡ ਕੂਲੈਂਟ ਫਲੂਇਡ। ਇਟਸ ਵੈਰੀ ਟੂ ਈਜ਼ੀ ਟੂ ਰਿਕੋਗਨਾਈਜ਼ ਕੂਲੈਂਟ ਲੈਵਲ ਲੋ ਹੈ ਕਿ ਨੋ ਬਿਕਾਜ਼ ਟਰਾਂਸਪੇਰੈਂਟ ਇਹਨਾਂ ਨੇ ਯੂਜ਼ ਕੀਤਾ ਐਂਡ ਸੇਮ ਥਿੰਗ ਵਿਦ ਵਿੰਡਸ਼ੀਲਡ ਫਲੂਇਡ ਔਰ ਵੈਰੀ ਈਜ਼ੀ ਟੂ ਪੁੱਟ ਇਨ। ਤੁਹਾਨੂੰ ਇਹ ਨਹੀਂ ਕਿ ਉੱਤੇ ਚੜ੍ਹ ਕੇ ਪਾਉਣਾ ਪੈਂਦਾ ਹੈ, ਵੈਰੀ ਈਜ਼ੀ ਤੁਸੀਂ ਪਾ ਸਕਦੇ ਆ। ਤੀਜੀ ਗੱਲ ਜਿਹੜੇ ਅਲਟਰਨੇਟ ਐਂਡ ਜਿਹੜੇ ਕੰਪਰੈਸਰ ਹੈਗਾ AC ਕੰਪਰੈਸਰ ਇਜ਼ ਵੈਰੀ ਈਜ਼ੀ ਟੂ ਐਕਸੈਸ ਫॉर ਰਿਪੇਅਰ ਕਰਨ ਵਾਸਤੇ। ਇਹ ਨਹੀਂ ਕਿ ਤੁਹਾਨੂੰ ਬਾਹਰ ਚਾਰ ਚੀਜ਼ਾਂ ਖੋਲ੍ਹਣੀਆਂ ਪੈਂਦੀਆਂ, ਬਿਲਕੁਲ ਉੱਤੇ ਹੀ ਖੜਾ ਪਿਆ ਇਹਦਾ। ਸੋ ਨਾ ਹੁਣ ਮੈਂ ਦਿਖਾਉਣ ਜਾ ਰਿਹਾ ਕਿ ਹਾਊ ਈਜ਼ੀ ਟੂ ਗੈਟ ਉੱਤੇ ਜਾਣਾ ਚੜ੍ਹਨਾ ਕਿੰਨਾ ਸੌਖਾ ਹੈਗਾ ਉੱਤੇ। ਨੰਬਰ 1 ਇਟਸ ਵੈਰੀ ਈਜ਼ੀ ਟੂ ਡੂ। ਤੁਸੀਂ ਇੱਥੇ ਖੜੇ ਹੋ ਕੇ ਜਿਹੜਾ ਡਰਾਈਵਰ ਹੈ ਬੇਸਿਕਲੀ ਹੁੱਕਅਪ ਕਰ ਸਕਦਾ ਹੈ, ਪਰ ਜੇ ਇਨ ਕੇਸ ਉਹਨੂੰ ਉੱਤੇ ਜਾਣਾ ਪੈਂਦਾ ਤਾਂ ਵੀ ਆਪਣੀ ਆਰਾਮ ਨਾਲ ਉੱਥੇ ਚੜ੍ਹ ਸਕਦਾ ਹੈ। ਸੋ ਆਈ ਕੈਨ ਸ਼ੋ ਯੂ ਦੈਟ ਹਾਊ ਈਜ਼ੀ ਟੂ ਗੈਟ ਇਨ। ਸੋ ਬੇਸਿਕਲੀ ਇਹਦੇ ਇੱਥੇ ਹੈਂਡਲ ਲੱਗਾ ਹੋਇਆ ਹੈ। ਸੋ ਯੂ ਕੈਨ ਗ੍ਰੈਬ ਦ ਹੈਂਡਲ ਫਰੋਮ ਹੇਅਰ ਐਂਡ ਜਸਟ ਗੈਟ ਅਪ and do whatever you need to do and then you can easily step down। so there is lot of space here। and second one more thing मैं तुहानूं दसना चाहता ਇਹਦੀਆਂ ਬੈਟਰੀਆਂ ਜਿਹੜੀਆਂ ਹੈਗੀਆਂ ਨੇ
ਇੱਥੇ ਲੋਕੇਟਡ ਹੈਗੀਆਂ ਨੇ। ਸੋ ਬੇਸਿਕਲੀ ਈਜ਼ੀ ਟੂ ਰਿਪੇਅਰ, ਈਜ਼ੀ ਟੂ ਬੂਸਟ ਜੇ ਕਰਨਾ ਹੋਵੇ ਤੁਸੀਂ ਈਜ਼ੀਲੀ ਕਰ ਸਕਦੇ ਹੋ। ਔਰ ਇਹ ਮੈਗਨੈਟਿਕ ਇੱਦਾਂ ਲੌਕ ਹੋ ਜਾਂਦੀਆਂ ਨੇ। ਸੋ ਥੀਜ਼ ਆਰ ਵੈਰੀ ਈਜ਼ੀ ਟੂ ਕਲੋਜ਼ ਲੈਚਸ। ਐਂਡ ਨਾਓ I can show you how to get inside. So ਜਿਵੇਂ ਪਹਿਲਾਂ ਦੱਸਿਆ ਸੀ ਹੈਂਡਲ ਇਹਦਾ ਅੰਦਰ ਹੈਗਾ, ਇੱਕ ਹੈਂਡਲ ਇੱਥੇ ਹੈਗਾ। So you basically 3 touch point you can easily get in. Now ਹੁਣ ਜਿਹੜੀ ਮੈਂ ਮੇਨ ਚੀਜ਼ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇਹਦਾ ਡਰਾਈਵਰ ਕੰਸੋਲ ਇਟਸ ਵੈਰੀ ਈਜ਼ੀ ਟੂ ਆਪਰੇਟ ਐਂਡ ਹਰ ਕੋਈ ਬੰਦਾ ਬੜੇ ਆਰਾਮ ਨਾਲ ਸਾਰੀਆਂ ਚੀਜ਼ਾਂ ਇਹਨੂੰ ਦੇਖ ਸਕਦਾ। ਸੋ ਦੇਖੋ ਜਿੰਨੇ ਵੀ ਸਵਿਚ ਹੈਗੇ ਨੇ, ਏ ਪਿਲਰ। ਸੋ ਇਹ ਜਿਹੜੇ ਟਰੱਕ ਦੇ ਜਿਹੜੇ ਏ ਪਿਲਰ ਹੈਗੇ ਨੇ ਪਿੱਛੇ ਹੈਗੇ ਨੇ ਐਂਡ ਦ ਵਿਊ ਹੈਗਾ ਇਜ਼ ਵੈਰੀ ਗੁੱਡ, ਵੈਰੀ ਗੁੱਡ। ਯੂ ਕੈਨ ਲੁੱਕ ਐਟ ਇਟ। ਸੋ very driver friendly, ਜਿਹੜੇ controls ਨੇ very easy to access or those kind of things. So basically our driver console ਹੈਗਾ, you can check it out, very easy, very neat and very clean. Engine, brake or transmission in the same switch. It's not a two different switch, it's the same switch. You can use as an engine brake and you can use as a switch. And second thing, जिन्ने भी switch है गए easily and simply layout design, and there is a lot of space. Here you can put your phone or other stuff. There's a lot of space here, you can put it. There is 3 cup holder, you can do it. And there's 2 USB 12 volt charger here, and there is one more USB and 12 volt charger here. And now I can show you that how big this one is. That so you see, yeah, this is basically 2 bed and a pike bed thali bhi rakh sakde hain. So yeah, so they basically it's nice and neat and clean. The fridge hai hai, so this is all storage. This is all storage here. And ਪਿਛਲੇ ਪਾਸੇ ਜਿਹੜਾ storage ਆਇਆ, and then driver ਦੇ seat ਦੇ ਉੱਤੇ ਜਿਹੜਾ storage. So basically this is the storage on the top of the driver. ਹੁਣ as a driver I can tell you that ਜਿਹੜੇ ਸਾਰੇ ਜਿਹੜੇ switches ਹੈਗੇ ਨੇ very easy to access ਹੈਗੇ ਨੇ. And second thing, armrest, you can put it, all the controls are here. So ਜਿਹੜੀ ਤੁਸੀਂ ਕਰ ਸਕਦੇ ਹੋ। couple of things ਮੈਂ ਹੋਰ ਦੱਸਣਾ ਚਾਹੁੰਦਾ ਇਸ ਟਰੱਕ ਬਾਰੇ, ਪ੍ਰੋਗਰਾਮਿੰਗ ਔਰ ਫੀਚਰਸ ਔਰ ਬੈਨੀਫਿਟ। ਤੁਸੀਂ ਇਸ ਟਰੱਕ ਜਿੰਨੇ ਵੀ ਬਾਈ ਟਰੱਕ ਆਉਂਦੇ ਨੇ ਇਹਨਾਂ 'ਚ ਬਾਈ ਡਿਫੋਲਟ ਪ੍ਰੋਗਰਾਮਿੰਗ ਕੀਤੀ ਹੈਗੀ ਹੈ ਕਿ ਜੇ ਤੁਹਾਡੇ ਵਿੰਡਸ਼ੀਲਡ ਵਾਈਪਰ ਔਨ ਹੁੰਦੇ ਨੇ ਤਾਂ ਆਟੋਮੈਟਿਕਲੀ ਜਿਹੜਾ ਕਰੂਜ਼ ਕੰਟਰੋਲ ਉਹ ਡਿਸਐਂਗੇਜ ਹੋ ਜਾਂਦਾ ਹੈ। ਦੂਜੇ ਇਹ ਟਰੱਕ 2 ਇੰਜਨਾਂ ਦੇ ਵਿੱਚ ਆਉਂਦੇ ਨੇ, ਕਮਨਸ X15 ਐਂਡ A26। A26 ਦੇ ਬਾਰੇ ਮੈਂ ਅੱਗੇ ਜਾ ਕੇ ਤੁਹਾਨੂੰ ਜਾਣਕਾਰੀ ਦੇਵਾਂਗਾ, ਪਰ ਕਮਨਸ ਦਾ ਨੋਰਮਲ ਮੋਸਟਲੀ ਕਮਨਸ ਐਂਡ A26 ਦੇ ਵਿੱਚ ਆਉਂਦਾ ਹੈ। ਦੂਜਾ ਕਮਨਸ ਦਾ ਸਿਸਟਮ DPF ਸਿਸਟਮ ਵਿੱਚ ਲੱਗਾ ਹੋਇਆ ਔਰ A26 'ਚ ਸੇਮ ਸਿਸਟਮ ਲੱਗਾ ਹੋਇਆ। ਔਰ ਇਹਦੇ ਵਿੱਚ DPF ਸਿਸਟਮ ਦੇ ਵਿੱਚ ਇਹ ਖਾਸੀਅਤ ਹੈਗੀ ਹੈ ਕਿ ਤੁਹਾਨੂੰ 9,60,000 ਕਿਲੋਮੀਟਰ ਤੱਕ ਤੁਹਾਨੂੰ ਐਸ਼ ਫਿਲਟਰ ਖੋਲ੍ਹਣ ਦੀ ਲੋੜ ਹੀ ਨਹੀਂ ਹੈਗੀ, ਵਿਚ ਇਜ਼ ਵੈਰੀ ਬਿਗ ਸਟੇਟਮੈਂਟ ਐਂਡ ਵੈਰੀ ਗੁੱਡ ਥਿੰਗ। ਇੱਕ ਹੋਰ ਚੀਜ਼ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਈਟਨ ਦਾ 12 ਸਪੀਡ ਆਟੋਮੈਟਿਕ ਟਰਾਂਸਮਿਸ਼ਨ ਹੈਗਾ। ਈਟਨ ਦੇ ਟਰਾਂਸਮਿਸ਼ਨ ਦਾ ਬੈਨੀਫਿਟ ਇਹ ਹੈਗਾ, ਨੰਬਰ 1 ਇਹਦੇ ਵਿੱਚ ਨੋ ਆਇਲ ਕੂਲਰ, ਵਿਦਆਊਟ ਆਇਲ ਕੂਲਰ ਕਰਦਾ ਹੈ। ਸੋ ਉਹਦੇ ਨਾਲ ਇਹ ਟਰਾਂਸਮਿਸ਼ਨ 250 ਪਾਊਂਡ ਲਾਈਟਰ ਹੈਗਾ, ਪਲੱਸ ਇਹਦੀ ਮੇਨਟੇਨੈਂਸ ਲੋ ਪਾਰਟਸ ਲੋ ਮੇਨਟੇਨੈਂਸ। ਬਾਕੀ ਤੁਸੀਂ ਐਨੀ ਟਾਈਮ ਯੂ ਕੈਨ ਕਾਲ ਮੀ, ਮਾਈ ਨੰਬਰ ਇਜ਼ 4166660033 ਔਰ ਤੁਸੀਂ ਮੈਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਔਰ ਕੀ ਤੁਸੀਂ ਨੈਕਸਟ ਵੀਡੀਓ 'ਤੇ ਜਾਣਨਾ ਚਾਹੁੰਦੇ ਹੋ ਪਲੀਜ਼ ਲਿਖੋ ਅਤੇ ਮੈਂ ਡੈਫੀਨੇਟਲੀ ਆਈ ਕੈਨ ਕਵਰ ਦੈਟ ਕਾਈਂਡ ਆਫ ਥਿੰਗ। ਬਾਕੀ ਹੋਰ ਆਉਣ ਵਾਲੀਆਂ ਵੀਡੀਓ ਪਲੀਜ਼ ਵਾਚ ਕਰਿਓ, ਅਸੀਂ ਲੋਟ ਆਫ ਥਿੰਗ ਵੀ ਕੈਨ ਇੰਟਰੋਡਿਊਸ ਨੈਕਸਟ ਕਪਲ ਆਫ ਮੰਥ ਅਬਾਊਟ ਇੰਟਰਨੈਸ਼ਨਲ ਐਂਡ LT ਮਾਡਲ ਦੇ ਬਾਰੇ। ਥੈਂਕ ਯੂ। ਮੈਂ ਮਨਜਿੰਦਰ ਬਾਜਵਾ, ਰਸ਼ ਟੈਕ ਸੈਂਟਰ ਤੋਂ। ਥੈਂਕ ਯੂ, ਬਾਏ ਫॉर नाउ।